Thief, Thunder Thief, Jess on Thundi. You're watching Shiri EXO at Sant Ranjan Das Maharaj Ji and Amar Shaheed Sant Ramananji's World Tour of 2008. This rare unseen footage was filmed between 12th of March and 10th of April in 2008, in which Maharaj Ji travelled from India to the UK, Canada and the USA, where they disseminated the Amrit Bani of Sadhguru Ravidas Maharaj Ji, spreading their divine blessings. They made everyone feel loved and at peace. They truly captured the hearts of the Sadh Sangat. Janda Joha Jagantu Chalada Guru Ravidas Piyareda, Sant Ramananji would sing whilst raising the Har emblem of the Ravidasya flag. Hope all the Sevaks will enjoy these precious memories and cherish them. May the good work of the beloved saints of Dera Sachkhand Balna keep the Ravidasya mission moving forward. Forever in our hearts, Amar Shaheed Shri EXO at Sant Ramananji. Sara.
ਸਾਇਆ ਕਿੰਨਾ ਪਿਆਰ ਦੀ ਜਿੰਨਾ ਕਿ ਦਿਲ ਦੇ ਪਿਆਰ ਨਹੀਂ ਹੁੰਦਾ ਉਹ ਤੱਕ ਇਹ ਕੰਮ ਨਹੀਂ ਹੋਣਾ ਔਰ ਅੰਨਿਆਂ ਨੂੰ ਖਾਦੀ ਸੁਦਾ ਕੇ ਪਾਰ ਕੀ ਜਿਹਨਾਂ ਨੂੰ ਗੁਰੂ ਦਾ ਜੀ ਦਾ ਪਤਾ ਹੀ ਲੱਗਾ ਕਿ ਕੌਣ ਕੈਸੀ ਸ਼ਕਤੀ ਹੈ ਗੁਰੂ ਵਿਦਾਸ ਜੀ ਨੂੰ ਜੋ ਸਮਝ ਉਹ ਕੁਝ ਕਹਿ ਕਵੀ ਇਨਕਾਰ ਹੀ ਹੁੰਦਾ ਰਿਹਾ ਸਮਾਜ ਦੇ ਦੁਨੀਆਂ ਨੇ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਜੇ ਸਤਕਾਰ ਗੁਰੂ ਵਿਦਾਸ ਜੀ ਦਾ ਕਰਨਾ ਦੁਨੀਆਂ ਦੇ ਲੋਕ ਉਹ ਸਤਕਾਰ ਵੀ ਦੇਣ ਵਾਸਤੇ ਤਿਆਰ ਨਹੀਂ ਅੰਨੇ ਨੂੰ ਕਰਦੀ ਸੁਜਾਖੇ ਪਾਲ ਕੀ ਜਦੋਂ ਇਹ ਕਾਰ ਕੀ ਜਾ ਰਹੀ ਸੀ ਪਤਾ ਲੱਗਦਾ ਸਾਰੀ ਦੁਨੀਆਂ ਦੇ ਵਾਸਤੇ ਮੇਰੇ ਤੇ ਖੜੀ ਹੈ ਉਹਨਾਂ ਲੋਕਾਂ ਨੂੰ ਪਤਾ ਲੱਗਦਾ ਜਿਹੜੇ ਗੁਰੂ ਵਿਦਾਸ ਜੀ ਨੂੰ ਇੱਕ ਚਮਾਰ ਹੀ ਸਮਝਦੇ Bye.
बोले सो निर्भय शिवा पिपल दास महाराज की जय। बोले सो निर्भय सगुरु स्वामी श्रवण दास महाराज की जय। बोले सो निर्भय सगुरु स्वामी हरिदास महाराज की जय। बोले सो निर्भय सगुरु स्वामी देवदास महाराज की जय। हर पासे दिन दुगनी रात चौगुनी प्रगति जीवन में प्राप्त हो रही है और जीवन में नवीं नवीं खुशियां नमे नमे चाव सगुरों की बख्शिश सदका देखने प्राप्त हो रहे हैं। वैनकूवर निवासी संतों वालों जगगुरु सतगुरु रविदास जी का 631वां प्रकाश दिहाड़ा पूर्व मनाने का विशेष रूप से उपराला किया गया। विश्व दी संगतां ने काशी बनारस विखे गुरु रविदास महाराज जन्म स्थान मंदिर विखे बड़े चावां नाल मनाया और जगगुरु सतगुरु रविदास महाराज 631वां प्रकाश दिहाड़ा पुरब वैनकूवर और कनेडा निवासी संगतां बड़े उत्साह नाल चामा नाल मना रही ने और इस संदर्भ में डेरा संत सरवण दास जी सचखंड बल्लां दे संचालक और तंत साहिब बाबा पिपल दास जी महाराज तंत साहिब स्वामी सरवण दास जी महाराज तंत साहिब स्वामी हरिदास जी महाराज तंत साहिब स्वामी हरिदास जी जो डेरा सचखंड बल्लां दे महान महापुरश हन उन्हां दे स्वरूप उन्हें सतगुरु स्वामी रंजन दास महाराज जी उन्होंने संगत ने इतने बड़े चावों नाल बुलाया और जगगुरु सतगुरु रविदास महाराज जी के 631वें प्रकाश दिहाड़े पुरब की सारे विश्व में लख लख बधाई होवे जी। जिमें कि सतगुरु रविदास महाराज जी विचारधारा के संबंध में कहा गया है तो सतगुरु रविदास महाराज जी उस समय के महान महापुरश हुए हैं और जिन्हों की पवित्र बाणी का सारे सन्मान पंथा साहिब श्री गुरु ग्रंथ साहब महाराज की पवित्र बाणी में दर्ज महान महापुरशों दी जो बाणियां हैं उनके नाल सारे विश्व में है और सतगुरु रविदास महाराज जी सब तो पहला सारे ही संसार के प्राणियों को इस याद करवाते हैं कि सारे ही संसार के लोग एक हैं, सारे ही संसार के जीव जो हैं एक हैं और सारे का माता पिता एक है। मुकंद मुकंद जपो संसार बिन मुकंद तन होयो हार, सोई मुकंद मुक्त का दाता सोई मुकंद हमरे पित माता। सारे संसार का माता पिता एक अकाल पुरख अंतर्यामी है और उसका सिमरन करन दा सतगुरु रविदास जी ने सारे विश्व नूं सुनेहा दिता। तन तन सतगुर जीव दास,
ਤਨ ਤਨ ਸਤਿਗੁਰ ਗਰੀਬ ਦਾਸ ਬੰਦੋ ਨਿਤ ਸਵਾਛਾਨ ਚਰਨ ਕਵਲ ਕੋ ਦੰਡਵਤ ਕੋਟ ਕੋਟ ਚਰਨ ਕਮਲ ਕੋ ਦੰਡਵਤ ਕੋਟ ਕੋਟ ਪਰਹਾ। ਆਦਰਣੀ ਗੁਰੂ ਸਾਧ ਸਿੰਘ ਜੀ ਆਓ ਗੁਰੂ ਚਰਨਾਂ ਵਿੱਚ ਸੀ ਚੁਖਾਓ ਤੇ ਗਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਵਾਰ ਫਿਰ ਉਚਾਰਨ ਕਰੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਵਾਰ ਫਿਰ ਉਚਾਰਨ ਕਰੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰਾਂ ਦੀ ਕਿਰਪਾ ਨਾਲ ਆਪਾਂ ਸਾਰਿਆਂ ਨੂੰ ਅੱਜ ਬਹੁਤ ਹੀ ਭਾਗਾਂ ਭਰਿਆ ਖੁਸ਼ੀਆਂ ਭਰਿਆ ਸਮਾਂ ਪ੍ਰਾਪਤ ਹੋਇਆ ਹੈ। ਜਦੋਂ ਕਿ ਕੈਨੇਡਾ ਵਿਖੇ ਵੈਨਕੂਵਰ ਟਾਊਨ ਵਿੱਚ ਸਜੇ ਜਗਦਰੂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪਾਵਨ ਦਰਬਾਰ ਵਿਖੇ ਸਤਿਗੁਰਾਂ ਦੀਆਂ ਸ਼ਰਧਾਲੂ ਸੰਗਤਾਂ ਵੱਲੋਂ ਜਗਦਗੁਰੂ ਰਵਿਦਾਸ ਮਹਾਰਾਜ ਜੀ ਦਾ 631ਵਾਂ ਪ੍ਰਕਾਸ਼ ਦਿਹਾੜਾ ਪੁਰਬ ਮਨਾਉਣ ਦਾ ਪੁਰਸ਼ਾਰਤ ਕੀਤਾ ਗਿਆ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਪੁਰਬ ਮਨਾਉਣ ਦੇ ਵਾਸਤੇ ਅੱਜ ਇਸ ਟਾਊਨ ਦੇ ਵਿੱਚ ਅੱਜ ਇਸ ਗੁਰੂ ਦਰਬਾਰ ਦੇ ਵਿੱਚ ਵਰਲਡ ਦੇ ਕੋਨੇ ਕੋਨੇ ਤੋਂ ਸੰਗਤਾਂ ਉਪਸਥਿਤ ਹੋ ਰਹੀਆਂ ਨੇ। ਐਸੀ ਲਾਲ ਤੁਝ ਬਿਨ ਕੌਣ ਕਰੇ ਐਸੀ ਲਾਲ ਹੈ
ਦਾਸ ਮਸਲਾ ਜੀ ਨੇ ਬੋਲਾ ਕਿਵੇਂ ਸਾਡੇ ਨੈਣਾ ਵਿੱਚ ਗੁਰੂ ਰਵਿਦਾਸ ਮਸਲਾ ਜੀ ਨੇ ਖੋਲਾ ਕਿਵੇਂ ਸਾਡੇ ਨੈਣਾ ਵਿੱਚ ਗੁਰੂ ਰਵਿਦਾਸ ਮਸਲਾ ਜੀ ਨੇ ਖੋਲਾ ਕਿਵੇਂ ਨੈਣ ਖੋਲਾ ਕਿਵੇਂ ਨੈਣ ਖੋਲਾ ਕਿਵੇਂ ਜੀ ਨੈਣ ਖੋਲਾ ਕਿਵੇਂ ਸਾਡੇ ਨੈਣਾ ਵਿੱਚ ਗੁਰੂ ਰਵਿਦਾਸ ਮਸਲਾ ਜੀ ਨੇ ਖੋਲਾ ਕਿਵੇਂ ਸਾਡੇ ਨੈਣਾ ਵਿੱਚ ਗੁਰੂ ਰਵਿਦਾਸ ਮਸਲਾ ਜੀ ਨੈਣ ਖੋਲਾ ਕਿਵੇਂ Thank you.
जी के चरणों में बेनती है। यह संगत वालों जो पहला सतगुरु पातशाह जी शोभा यात्रा का आयोजन किया गया यह समागम समागम सतगुरु सच्चे पातशाह जी दूर नेड़े तो वड़े कोने कोने तो संगतों याद किया और संगतों पासे ने सारा समागम 631वां प्रकाश दिहाड़ा पर सतगुरु जी बड़े ही चावर और खुशी नाल संपूर्ण होवे जी और सारिया संगतों में परस्पर प्रेम प्यार मिलवर्तन इतफाक सतगुरु सच्चे पातशाह दर्शन करके निहाल करना निहाल निहाल करना बोले सो निर्भय श्री रविदास महाराज की जय। बोले सो निर्भय श्री पिपल दास महाराज की जय। बोले सो निर्भय सतगुरु स्वामी सर्वदास महाराज की जय। बोले सो निर्भय सतगुरु स्वामी हरिदास महाराज की जय। बोले सो निर्भय सतगुरु स्वामी गिरिदास महाराज की जय। यात्रा आई गुरां दी शोभा यात्रा आई शोभा यात्रा आई गुरां दी शोभा यात्रा आई संगतां नूं देण वधाई जी संगतां नूं देण वधाई जी शोभा यात्रा आई शोभा यात्रा आई गुरां दी शोभा यात्रा आई उच्ची मिल जकारे लाउंदे गीत खुशी दे सारे गाउंदे उच्ची मिल जन्मदिन दी देण वधाई दी शोभा यात्रा आई शोभा यात्रा आई गुरां दी शोभा यात्रा आई ढोलकी दे नाल छैणे वजदे खुशियां नाल जन्मदिन है गुरां दा आया संगतां मनू लंगर है लाया जन्मदिन है गुरां दा आया संगतां मनू लंगर है लाया शोभा मुकेश गुरां दी गाई जी शोभा यात्रा आई शोभा यात्रा आई गुरां दी शोभा यात्रा आई शोभा यात्रा आई गुरां दी शोभा यात्रा आई बड़े ही उत्साह सतगुरु महाराज के पावन जन्म स्थान मंदिर विखे मनाया सारे विश्व दी संगतां ने सतगुरु महाराज जी का 631वां प्रकाश दिहाड़ा पुरब मनाया और गुरु रविदास महाराज जी ने सारी दुनिया को कहा
परमात्मा की पूजा करनी है तो परमात्मा का नाम काफ़ी है। दुनिया दिया सारिया वस्तुआं झूठिया हैं, दुनिया दिया सारिया वस्तुआं झूठिया हैं। सतगुरु रविदास जी फरमाते हैं, तू तब से थनों मिटा रहे हो, फूल को हरजा मीर बगा रहे हो, माई गोविंद पूजा कहले त्रावो अपना फूला नुकना पावो, मेला कर मेरे हम पेगा भी खमरत पास एक संगा, तू प्री पर एक वेदे वासा, कैसे पूज करे तेरी दासा, तन मन यार को पूज रावो, गुर प्रसाद निरंजन पावो, ते परमात्मा नु प्रसन्न कर ले, परमात्मा नु भोग लोण वास्ते सतगुरु रविदास जी ने एक बार वस्तु परमात्मा नु शरण कराण वास्ते और सब संगत दी सारीयां वस्तुआं एक परमात्मा दा नाम सब संगत दी महाराज जी ने याद कराया और कह रविदास दाम तेरो आरती सतनाम है हर भोग तुहार। परमात्मा नु परमात्मा नु भोग लोण वास्ते परमात्मा दा पवित्र नाम परमात्मा ने अगे रखिया। तो अज असि इस महान गुरु दा जगगुरु सतगुरु रविदास महाराज जी दा पावन प्रकाश दिहाड़ा पुरो कनेडा विखे मना रहे हैं। सारे तरह के भेदभाव एक पासे रख के प्यार से सतगुरां दे चरणां विच जुड़ के अपने जीवन को सफल बनाइए जी। इना कुछ कहना होया एक बार फिर कनेडा निवासी सारिया संगतां दा और अमेरिका दी होर देशां तों जो संगतां आईयां ने अज दे पुरब विच बहुत बहुत दास उन्हां दा धन्नवाद करदा है। ਛੋਟੇ ਬੱਚਿਆਂ ਨੇ ਯੂਨਿਟੀ ਬਣਾਈ ਹੈ ਦੋ ਭਰਾ ਮੁੰਡੇ ਛੋਟੇ ਬੱਚਿਆਂ ਦੇ ਸਾਰਾ ਹੀ ਅਸੀਂ ਬੱਚਿਆਂ ਦੇ ਵਿੱਚ ਕੌਨਫੀਡੈਂਸ ਪੈਦਾ ਕਰਨ ਲਈ ਔਰ ਆਪਣੇ ਦੇਸ਼ ਪ੍ਰਤੀ ਪਿਆਰ ਔਰ ਧਰਮ ਦੇ ਅਨੁਸਾਰ ਸਾਨੂੰ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਸਾਰਾ ਕੁਛ। ਇਹ ਮੇਰਾ ਸੈਲਫ ਪੋਰਟਰੇਟ ਆ ਗੁਰੂ ਸਾਲ 1974 ਜਦੋਂ ਮੈਂ ਮਤਲਬ ਪੇਂਟਿੰਗ ਕਰਦਾ ਸੀ ਤਾਂ ਉਹਨਾਂ ਦਿਨਾਂ ਦੀ ਹੈ ਮੇਰੀ ਆਪਣੀ ਪੇਂਟਿੰਗ 1997। रविदास महाराज जो जान है सो जान, संत अनंत है अंतरना है। परमात्मा का नाम जपण वाले, परमात्मा का सिमरन करने वाले सतगुरु रविदास महाराज जी के चरणों में पूर्ण रूप में समर्पित तंत्र सरवा पिपलदास जी महाराज, तंत्र सतगुरु स्वामी सरवणदास जी महाराज, तंत्र सतगुरु स्वामी हरिदास जी महाराज, तंत्र सतगुरु स्वामी दीवदास जी महाराज, इन्होंने महान महापुरुषों ने पावन दरबार डेरा सचखंड बल्लां ने संचालित व्यक्ति विराजमान और गुरु रविदास जन्म स्थान पब्लिक चैरिटेबल ट्रस्ट काशी बनारस ट्रस्ट के चेयरमैन उन्हें सतगुरु स्वामी रंजन दास जी महाराज सतगुरों ने महापुरुषों ने दर्शन करके संतों ने दर्शन करके जगगुरु सतगुरु रविदास महाराज के 631वें प्रकाश दिहाड़े से महान खुशियां महान आनंद माण रहे गुरु साहिब संगत जी और गुरु चरणा ने सिर झुकाओ ते गद के आखो सतनाम श्री। 1433 के माघ सुदी 15 दुखियों के कल्याण हित प्रगटे श्री रविदास, दुखियों
ਮੌਕੇ ਕਲਿਆਣ ਹਿਤ ਪ੍ਰਗਟੇ ਸ਼੍ਰੀ ਰਵਿਦਾਸ। ਜਗਦਰੂ ਸਗੁਰ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਪੁਰਬ 21 ਫਰਵਰੀ ਮੁਤਾਬਕ ਸੀ। 21 ਫਰਵਰੀ ਮੁਤਾਬਕ ਜਿਹਨਾਂ ਮਹਾਨ ਮਹਾਂਪੁਰਸ਼ਾਂ ਦੇ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ, ਪਹਿਲੇ ਸਵਾਮੀ ਨਰਜਿੰਦਾਸ ਮਹਾਰਾਜ ਦੀ ਪਾਵਨ ਸਰਪ੍ਰਸਤੀ ਹੇਠ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਜਨਮ ਸਥਾਨ ਮੰਦਿਰ ਤੇ ਸਾਰੇ ਵਿਸ਼ਵ ਦੀਆਂ ਸੰਗਤਾਂ ਨੇ ਇਕੱਠੇ ਹੋ ਕੇ ਸਗੁਰ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਪੁਰਬ ਸਤ ਸੰਗਤ ਜੀ ਮਨਾਇਆ। ਔਰ ਯੂਰਪ ਵੱਲੋਂ ਸਗੁਰ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਪੁਰਬ ਤਾਂ ਅਸੀਂ ਮਨਾ ਰਹੇ। ਜੋ ਡੇਰਾ ਸੰਸੋਲ ਨਾਲ ਜੀ ਸੱਚਖੰਡ ਬੱਲਾਂ ਜੋ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ, ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਨੇ ਆਪਣਾ ਸਭ ਕੁਛ ਸਗੁਰ ਰਵਿਦਾਸ ਜੀ ਦੇ ਚਰਨਾਂ ਕਮਲਾਂ ਵਿੱਚ ਸ਼ਾਮਲ ਕਰ ਲਿਆ। ਸਗੁਰ ਰਵਿਦਾਸ ਜੀ ਦਾ ਦਰਬਾਰ ਸਜਾਇਆ ਜਿਸ ਦੀ ਪੁਰਬੇ ਦਿੱਸੀ ਪਾਵਨ ਤਸਵੀਰ। ਹੁਣੇ ਹੁਣੇ ਟੋਰਾਂਟੋ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਵੈਨਕੂਵਰ ਗੁਰੂ ਦਰਬਾਰ ਨੂੰ ਸਜਾਉਣ ਵਾਸਤੇ ਤਸਵੀਰ ਭੇਟ ਕੀਤੀ ਗਈ ਹੈ। ਇਸ ਦਰਬਾਰ ਨੂੰ ਸਜਾਉਣ ਇੱਕ ਮਾਮੂਲੀ ਕੰਮ ਨਹੀਂ ਹੈ ਔਰ ਉੱਥੇ ਦੀ ਵਿਵਸਥਾ ਕੋਈ ਸਧਾਰਨ ਕੰਮ ਨਹੀਂ, ਉੱਥੇ ਜਾ ਕੇ ਪਰ ਬਣਾਉਣਾ ਕੋਈ ਆਸਾਨ ਕੰਮ ਨਹੀਂ। ਇਹ ਸਾਰੇ ਕੰਮ ਉਹ ਨੇ ਸਵਾਮੀ ਸਰਵਨਦਾਸ ਮਹਾਰਾਜ ਜੋ ਪ੍ਰਾਰੰਭ ਕੀਤੇ ਸਨ, ਸਵਾਮੀ ਹਰੀਦਾਸ ਜੀ ਮਹਾਰਾਜ ਜਿਹਨਾਂ ਦੇ ਪਾਵਨ ਕਰਕੋਂ ਇਸ ਦਰਬਾਰ ਦਾ ਨੀਂਹ ਪੱਥਰ ਰੱਖਿਆ ਹੋਇਆ ਸੀ, ਉਹਨੇ ਸਵਾਮੀ ਗਿਰੀਦਾਸ ਜੀ ਮਹਾਰਾਜ ਸ਼ੁਰੂਆਤ ਤੋਂ ਲੈ ਕੇ ਨੀਹਾਂ ਤੋਂ ਲੈ ਕੇ ਜਿਹਨਾਂ ਨੇ ਸਵਰਨ ਕਲਸ਼ ਸਜਾਉਣ ਤੱਕ ਸੇਵਾਵਾਂ ਨਿਭਾਈਆਂ, ਔਰ ਅੱਜ ਉਹਨੇ ਸਵਾਮੀ ਰੰਜਨਦਾਸ ਮਹਾਰਾਜ ਪਾਵਨ ਸਰਪ੍ਰਸਤੀ ਹੇਠ 1994 ਤੋਂ ਅਸੀਂ ਹਰ ਸਾਲ ਸਗੁਰ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਪੁਰਬ ਸਰਪ੍ਰਸਤੀ ਹੇਠ ਮਨਾਉਂਦੇ ਹਾਂ। ਦਰਬਾਰ ਸਜਾਏ ਇਹਨਾਂ ਮਹਾਂਪੁਰਸ਼ਾਂ ਨੇ, ਸਵਰਨ ਕਲਰ ਸਜਾਏ ਉਹਨੇ ਸਗੁਰ ਸਵਾਮੀ ਰੰਜਨਦਾਸ ਮਹਾਰਾਜ ਸਰਪ੍ਰਸਤੀ ਹੇਠ ਜ਼ਮੀਨਾਂ ਖਰੀਦੀਆਂ ਗਈਆਂ, ਉਹਨੇ ਸਵਾਮੀ ਰੰਜਨਦਾਸ ਜੀ ਸਰਪ੍ਰਸਤੀ ਹੇਠ ਲੰਗਰ ਹਾਲ ਬਣਾਏ ਗਏ, ਉਹਨੇ ਸਵਾਮੀ ਰੰਜਨਦਾਸ ਜੀ ਸਰਪ੍ਰਸਤੀ ਹੇਠ ਗੁਰੂ ਪਿਆਰੀ ਸਤਸੰਗ ਜੀ ਇੱਕ ਨਵੀਂ ਬਿਲਡਿੰਗ ਜਿਸ ਦੇ ਵਿੱਚ 62 ਕਮਰੇ ਹਨ, ਅਟੈਚ ਬਾਥਰੂਮ, ਔਰ ਉਹਨੇ ਸਵਾਮੀ ਰੰਜਨਦਾਸ ਜੀ ਸਰਪ੍ਰਸਤੀ ਹੇਠ ਵੱਡੇ ਕਮਰੇ। ਇਹ ਐਵੇਂ ਨਹੀਂ 62 ਕਮਰਿਆਂ ਨੂੰ ਬਣਾਉਣਾ, ਜਦੋਂ ਪ੍ਰੋਜੈਕਟ ਸਤਸੰਗ ਜੀ ਹੋਵੇ ਤਾਂ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੇ ਉੱਤੇ ਕਿੰਨਾ ਕੁਝ ਖਰਚ ਹੁੰਦਾ ਹੈ। ਔਰ ਫਿਰ ਸਤਸੰਗ ਜੀ ਲੱਖਾਂ ਕਈ ਲੱਖਾਂ ਦੀ ਤਾਦਾਦ ਵਿੱਚ ਸਵਰਾਂ ਦੇ ਦਰਬਾਰ ਵਿੱਚ ਆਈਆਂ ਸੰਗਤਾਂ ਨੂੰ, ਜਿਹਦੀਆਂ ਹੀ ਸੰਗਤਾਂ ਆਈਆਂ ਸਾਰੀਆਂ ਗੁਰੂ ਜੀ ਦੇ ਚਰਨ ਪਰਸ ਤੇ ਖੁਸ਼ੀਆਂ ਨਾਲ ਵਾਪਸ ਪਰਤਣ, ਸਾਰੇ ਖੁਸ਼ੀਆਂ ਨਾਲ ਗੁਰੂ ਜੀ ਦੇ ਚਰਨਾਂ ਦੀ ਵਿੱਚ ਬਗਦੀ ਗੰਗਾ ਵਿੱਚ ਇਸ਼ਨਾਨ ਕਰਕੇ ਪਾਵਨ ਹੋ ਕੇ ਖੁਸ਼ੀਆਂ ਨਾਲ ਵਾਪਸ ਪਰਤਣ, ਸਾਰੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਹਨ। ਕੋਈ ਨੇ ਸਵਾਮੀ ਰੰਜਨਦਾਸ ਜੀ ਦੀ ਪਾਵਨ ਸਰਪ੍ਰਸਤੀ ਹੇਠ ਸਗੁਰ ਰਵਿਦਾਸ ਮਹਾਰਾਜ ਜੀ ਦੇ 631ਵੇਂ ਪ੍ਰਕਾਸ਼ ਦਿਹਾੜੇ ਪੁਰਬ ਤੇ ਸਵਰਨ ਪਾਲਕੀ ਸਗੁਰ ਰਵਿਦਾਸ ਜੀ ਦੇ ਦਰਬਾਰ ਵਿੱਚ ਜੋਇਪ ਨਿਵਾਸੀ ਸੰਗਤਾਂ ਸਤਸੰਗਤ ਜੀ ਜਾ ਕੇ ਸਜਾਈ ਹੈ, ਉਹਨੇ ਸਵਾਮੀ ਰੰਜਨਦਾਸ ਜੀ ਦੀ ਸਰਪ੍ਰਸਤੀ ਹੈ ਸਤਸੰਗਤ ਜੀ, ਉਹਨੇ ਸਵਾਮੀ ਰੰਜਨਦਾਸ ਮਹਾਰਾਜ ਸਗੁਰਾਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਸੰਗਤਾਂ ਨੇ ਇਹ ਕਾਰਜ ਪ੍ਰਾਰੰਭ ਕੀਤਾ ਸੀ, ਔਰ 631ਵੇਂ ਪ੍ਰਕਾਸ਼ ਦਿਹਾੜੇ ਪੁਰਬ ਤੇ ਲੱਖਾਂ ਹੀ ਸੰਗਤਾਂ ਨੇ ਡੇਰਾ ਸੱਚਖੰਡ ਬੱਲਾਂ ਤੋਂ ਸਵਰਨ ਪਾਲਕੀ ਯਾਤਰਾ ਜੋ ਪ੍ਰਾਰੰਭ ਹੋਈ ਸੀ, ਸ਼ੋਭਾ ਯਾਤਰਾ ਦੇ ਪ੍ਰਾਰੰਭ ਹੋਈ ਸੀ, ਔਰ ਬਨਾਰਸ ਤੱਕ ਲਗਾਤਾਰ ਸੰਗਤਾਂ ਦਾ ਸਤਸੰਗ ਜੀ ਬੇਅੰਤ ਸੰਗਤਾਂ ਨੇ ਉਹ ਸਵਰਨ ਪਾਲਕੀ ਦੇ ਦਰਸ਼ਨ ਕੀਤੇ ਸਨ। ਔਰ ਇਸ ਦੀ ਵਿਵਸਥਾ ਅਸੀਂ ਇੱਥੋਂ ਲੈ ਕੇ 6 ਕਿਲੋਮੀਟਰ ਦਾ ਏਰੀਆ ਕੱਲ੍ਹ ਦੀ ਸ਼ੋਭਾ ਯਾਤਰਾ ਦੇ ਵਿੱਚ ਕੈਨੇਡਾ ਦੇ ਅਮੈਰੀਕਾ ਦੇ ਸਾਰੇ ਸੱਜਣ ਇੱਥੇ ਆਏ, ਇੰਗਲੈਂਡ ਤੋਂ ਕੋਨੇ ਕੋਨੇ ਤੋਂ ਹੋਰ ਦੇਸ਼ਾਂ ਤੋਂ ਸੰਗਤਾਂ ਆਈਆਂ। ਇਹ 6 ਕਿਲੋਮੀਟਰ ਦਾ ਰਾਸਤਾ ਹੈ, ਔਰ ਇਹਨੇ 6 ਕਿਲੋਮੀਟਰ ਰਾਸਤੇ ਦੇ ਵਿੱਚ ਕਿੰਨਾ ਕੁਝ ਕਰਨਾ ਪਿਆ, ਕਿੰਨੀ ਕੁਝ ਵਿਵਸਥਾ ਕਰਨੀ ਪਈ, ਕਿੰਨਾ ਘਰ ਘਰ ਜਾ ਕੇ ਸੁਨੇਹਾ ਦੇਣਾ ਪਿਆ, ਔਰ ਫਿਰ ਜਾ ਕੇ ਸਗੁਰੂ ਮਹਾਰਾਜ ਜੀ ਦੇ ਇਹ ਕਲੇ ਸਮਾਗਮ ਸ਼ੋਭਾ ਯਾਤਰਾ ਦੇ ਸਮਾਗਮ ਸੰਪੰਨ ਹੋਏ। ਔਰ ਇਸ ਨਾਲ ਇਸ ਇਲਾਕੇ ਦੀਆਂ ਸੰਗਤਾਂ ਨੇ ਔਰ ਜਿਹੜੀਆਂ ਸੰਗਤਾਂ ਇਸ ਸਮਾਗਮ ਵਿੱਚ ਆਈਆਂ ਉਹਨਾਂ ਨੇ ਸਭਨਾਂ ਨੇ ਆਨੰਦ ਮਾਣਿਆ। ਤੇ ਜਰਾ ਅੰਦਾਜ਼ਾ ਲਗਾਓ 16 ਤਰੀਕ ਨੂੰ ਡੇਰਾ ਸੱਚਖੰਡ ਬੱਲਾਂ ਤੋਂ ਸ਼ੋਭਾ ਯਾਤਰਾ ਪ੍ਰਾਰੰਭ ਹੋਈ, ਉਹਨੇ ਸਾਧੂ ਸਵਾਮੀ ਰੰਜਨਦਾਸ ਮਹਾਰਾਜ ਸਰਪ੍ਰਸਤੀ ਹੈ ਤੇ ਹਰ ਸ਼ਹਿਰ ਵਿੱਚ ਹਰ ਸਤਸੰਗਤ ਜੀ ਹਾਈਵੇ ਉੱਤੇ ਜਿਹੜਾ ਹੀ ਏਰੀਆ ਆਇਆ ਉੱਥੇ ਉੱਥੇ ਸੰਗਤਾਂ ਨੇ ਰਜਾ ਲਿਖਿਆ, ਸਵਰਨ ਪਾਲਕੀ ਦੇ ਦਰਸ਼ਨ ਕੀਤੇ, ਔਰ ਸਮਾਗਮ ਨੂੰ ਸੋਹਣੇ ਤੋਂ ਸੋਹਣਾ ਬਣਾਉਣ ਵਾਸਤੇ ਕਿਧਰੇ ਲੰਗਰ ਦੀ ਵਿਵਸਥਾ, ਕਿਤੇ ਜਲਪਾਨ ਦੀ ਵਿਵਸਥਾ, ਕਿਤੇ ਹੋਰ
Thank you.
ਕਰਨ ਦਾ ਇਹੀ ਵੱਡਾ ਪੁੰਨ ਪ੍ਰਾਪਤ ਹੁੰਦਾ ਹੈ ਕਿ ਉਹ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਹੋਏ ਹੁੰਦੇ ਹਨ। ਪਰਮਾਤਮਾ ਦੇ ਨਾਮ ਦਾ ਰਸ ਉਹਨਾਂ ਦੇ ਜੀਵਨ ਵਿੱਚ ਹੁੰਦਾ ਹੈ। ਅਸੀਂ ਜੋ ਲੋਕ ਭੁੱਲੇ ਹੋਏ ਦੁਨੀਆਂ ਦੇ ਰਸਾਂ ਵਿੱਚ ਰਹਿੰਦੇ, ਉਹਨਾਂ ਨੂੰ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਜੋੜਦੇ ਹਨ। ਸੰਤ ਮਹਾਂਪੁਰਸ਼ ਪਰਮਾਤਮਾ ਦਾ ਨਾਮ ਬਰਬਾਦ, ਦੁਨੀਆਂ ਦੇ ਰਸ ਬਰਬਾਦੀ ਦਾ ਕਾਰਨ, ਦੁਨੀਆਂ ਦੇ ਰਸ ਦੁਨੀਆਂ ਜੀਵਨ ਨੂੰ ਨਿਕੰਮਾ ਫਰਮਾਉਣ ਵਾਲੇ, ਦੁਨੀਆਂ ਦੇ ਰਸ ਇਹ ਅਨਮੋਲ ਜੀਵਨ ਨੂੰ ਬਰਬਾਦ ਕਰਨ ਵਾਲੇ। ਇਹ ਰਸ ਜਿਹੜਾ ਇਹ ਰਸ ਜਿੰਨਾ ਜਿੰਨਾ ਹੀ ਇਸਨੂੰ ਇਸਦਾ ਜੀਵਨ ਵਿੱਚ ਆਵੇ ਉਨਾ ਉਨਾ ਹੀ ਇਸਦਾ ਹੋਰ ਵੱਧ ਤੋਂ ਵੱਧ ਚਾਅ ਪ੍ਰਾਪਤ ਹੁੰਦਾ ਹੈ, ਹੋਰ ਵੱਧ ਤੋਂ ਵੱਧ ਇਸ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ। ਜਿੰਨਾ ਜਿੰਨਾ ਹੀ ਇਹ ਰਸ ਨੂੰ ਪੀਂਦੇ ਚਲੇ ਜਾਓ ਇਹ ਤ੍ਰਿਪਤੀ ਨਹੀਂ ਹੁੰਦੀ, ਹੋਰ ਜ਼ਿਆਦਾ ਪੀਣ ਨੂੰ ਜੀ ਕਰ, ਹੋਰ ਜ਼ਿਆਦਾ ਪੀਣ ਨੂੰ ਜੀ ਕਰ, ਹੋਰ ਹੋਰ ਇਸ ਆਨੰਦ ਵਿੱਚ ਰਹਿਣ ਜੀ। ਪਰਮਾਤਮਾ ਦੇ ਨਾਮ ਗੁਰੂ ਪਿਆਰੇ ਸਾਧ ਸਿੰਘ ਮੈਂ ਆਪਣੇ ਦੁੱਖਾਂ ਸ਼ਮਾਂ ਦਾ ਜਾਚ ਹੋਵਾਂਗਾ। ਮਹਾਰਾਜ ਬੈਠੇ ਹਨ ਅਤੇ ਸਤਿਗੁਰਾਂ ਦੀ ਕਿਰਪਾ ਨਾਲ ਆਪਾਂ ਸਾਰਿਆਂ ਨੂੰ ਜੁੜ ਬੈਠਣ ਦਾ ਮੌਕਾ ਮਿਲਿਆ। ਨਹੀਂ ਤਾਂ ਆਪਣੇ ਆਪਣੇ ਸ਼ਾਮ ਨੂੰ ਘਰ ਵਿੱਚ ਹੁੰਦਾ, ਕਿਸੇ ਨੂੰ ਕੋਈ ਕੰਮ ਹੋਵੇ ਤਾਂ ਸ਼ਾਇਦ ਕਿਸੇ ਕੋਲ ਦੂਸਰੇ ਨੂੰ ਮਿਲਣ ਵਾਸਤੇ ਜਾਵੇ, ਨਹੀਂ ਤਾਂ ਆਪਣੇ ਘਰ ਵਿੱਚ ਸਾਰੇ ਰਹਿੰਦੇ ਹਨ, ਆਪਣੇ ਆਪਣੇ ਘਰ ਵਿੱਚ ਬੈਠੇ ਹਨ। ਬੱਚੇ ਆਪਣਾ ਆਪਣਾ ਪੜ੍ਹਦੇ ਹਨ, ਕੋਈ ਪੜ੍ਹਦੇ ਹਨ, ਕੋਈ ਟੈਲੀ ਦੇਖ ਰਿਹਾ, ਕੋਈ ਕੁਛ ਕਰਦੇ। जाने पीर पराई सो कत जाने, सो कत जाने पीर पराई सो कत जाने, ਸਤਿ ਨਾਮ
ਸਤਨਾਮ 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 ਜੀ ਵਾਹਿਗੁਰੂ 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 ਜੀ ਜਪੋ ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ ਚੱਲ ਮਨ ਹਾਰੀ ਚਟ ਸਾਲ ਪੜਾਉ ਚੱਲ ਮਨ ਹਾਰੀ ਚਟ ਸਾਲ ਪੜਾਉ ਚੱਲ ਮਨ ਚੱਲ ਮਨ ਹਰੀ ਚਟ ਸਾਲ ਪੜਾਉ ਚੱਲ ਮਨ ਹਰੀ ਚਟ ਸਾਲ ਪੜਾਉ ਚੱਲ ਮਨ ਚੱਲ ਮਨ ਹਰੀ ਚਟ ਸਾਲ ਪੜਾਉ ਚੱਲ ਮਨ ਹਰੀ ਚਟ ਸਾਲ ਪੜਾਉ ਚੱਲ ਮਨ ਹਰੀ ਚਟ ਸਾਲ ਪੜਾਉ ਚੱਲ ਮਨ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਤੁਮਖ ਤੂਲ ਸਫੇਦ ਸਪੇਲ ਤੁਮਖ ਤੂਲ ਸਫੇਦ ਸਪੇਲ ਤੁਮਖ ਤੂਲ ਸਫੇਦ ਸਪੇਲ ਤੁਮਖ ਤੂਲ ਸਫੇਦ ਸਪੇਲ ਹਮ ਬਪਰੇ ਚਸ ਖੀਰਾ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਜਾਤੀ ਓਛਾ ਪਾਤੀ ਓਛਾ ਜਾਤੀ ਓਛਾ ਪਾਤੀ ਓਛਾ ਜਾਤੀ ਓਛਾ ਪਾਤੀ ਓਛਾ ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਸਤਸੰਗਤ ਮਿਲ ਰਹੀਏ ਮਾਧੋ ਜੈਸੇ ਮਤਪ ਮਖੀਰਾ ਸਤਿਗੁਰ ਨੂੰ ਯਾਰ ਸਤਿਗੁਰ ਨੂੰ ਜਾਦੇ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਤੂੰ ਕਰ ਸਤਿਗੁਰ ਨੂੰ ਜਾਦੇ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਰੇ
ਜਾ ਸਕਦੇ ਉਹਨਾਂ ਦਾ ਪੂਰੀ ਜਾਣਕਾਰੀ ਲੈਣ ਤੋਂ ਬਾਅਦ ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਪੂਜਾ ਸਾਧੂ ਸਵਾਮੀ ਨਿਰਦਾਸ ਮਹਾਰਾਜ ਜੀ ਸਤਸੰਗ ਜੀ ਕਰਦੇ ਹਨ। ਤੋ ਇਹ ਸਾਰਾ ਕੁਛ ਕਿਸੇ ਸਰਕਾਰ ਅੱਖਾਂ ਦਾ ਹੋਸਪਿਟਲ ਬਣਵਾਇਆ ਤੇ ਉਹਨਾਂ ਨੇ ਇਸ ਕਰਕੇ ਤਾਂ ਨਹੀਂ ਪੈਸੇ ਕਮਾਉਣ ਵਾਸਤੇ ਨਹੀਂ ਇਹ ਗਰੀਬ ਲੋਕਾਂ ਦੀ ਸੇਵਾ ਵਾਸਤੇ ਔਰ ਸਤਿਗੁਰੂ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਇਹ ਤਾਂ ਨਾਲ ਸੇਵਾ ਅਟੈਚ ਹੁੰਦੇ ਅਸਲੀ ਕੰਮ ਕੀ ਹੈ ਇਹੀ ਪ੍ਰਾਪਤ ਮਾਨਕ ਦੇ ਹੁਰੀਆ ਗੋਬਿੰਦ ਮਿਲਣ ਕੀ ਹੈ ਕਈ ਵਾਰੀ ਆਪ ਅਵਰ ਕਾਸ ਦੇ ਕਿਤੇ ਨਾ ਕੰਮ ਸਾਧ ਸੰਗਤ ਭਗ ਕੇ ਵਰਨਾ ਸਭੀ ਮਨੁੱਖ ਵਰਨ ਦਾ ਉਹ ਲਾਹਾ ਪ੍ਰਾਪਤ ਕਰ ਸਕਣ ਇਸ ਜੀਵਨ ਦਾ ਲਾਹਾ ਲੈ ਸਕਣ ਇਸ ਜੀਵਨ ਨੂੰ ਵੱਧ ਤੋਂ ਵੱਧ ਪ੍ਰਭਾਵਸ਼ਾਲੀ ਕਰਕੇ ਸਜਾ ਸਕਣ। ਉਹ ਗੁਰੂ ਦਰਬਾਰ ਦੀ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਪੂਜਨ ਸਵਾਮੀ ਰਜਨਦਾਸ ਮਹਾਰਾਜ ਜੀ ਨੂੰ ਔਰ ਸੰਗਤਾਂ ਕਮੇਟੀ ਦੇ ਨਾਲ ਨਾਲ ਸੰਗਤਾਂ ਕਿਹਾ ਕਿ ਜਦੋਂ ਤੁਸੀਂ ਟੋਰਾਂਟੋ ਗੁਰੂ ਘਰਦਾਸ ਨੂੰ ਹੱਥ ਮਕਾ ਲਿਆ ਸੀ ਡਾਕਟਰ ਗੋਬਰ ਵਾਲਿਆਂ ਨੂੰ ਜਦੋਂ ਮਿਲ ਕੇ ਗਏ ਸੀ ਕੈਲਗਰੀ ਵਾਲਿਆਂ 'ਤੇ ਵੀ ਹੋਰ ਵੀ ਇਸੇ ਤਰ੍ਹਾਂ ਇਸ ਵਾਰ ਤੁਸੀਂ ਹੁਣ ਵੈਨਕੂਵਰ ਆਉਣਾ ਅਤੇ ਸਾਡਾ ਵੀ ਨੰਬਰ ਹੋਣਾ ਚਾਹੀਦਾ ਸਾਨੂੰ ਵੀ ਜ਼ਰੂਰ ਮੌਕਾ ਮਿਲਣਾ ਚਾਹੀਦਾ ਤੁਹਾਡੇ ਤੋਂ ਥੋੜ੍ਹਾ ਤੋਂ ਕੋਈ ਨਾ ਸੰਗਤ ਸਾਨੂੰ ਦਿੰਦੇ ਦੱਸ ਮਹਾਰਾਜ ਆਪ ਸਭ ਸੰਗਤਾਂ ਦੇ ਵਿਚਕਾਰ ਨੇ ਔਰ ਦੱਸ ਨੂੰ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ। ਸਿਮਰਨ ਵਿੱਚ ਸਿਰ ਸਜਗ ਕਰਦਿਆਂ ਹੋਇਆ ਸਾਰੇ ਸੰਸਾਰ ਨੂੰ ਗੁਰੂ ਜੀ ਨੇ ਫਰਮਾਇਆ
मुकंद मुकंद जपो संसार दिल मुकंद होयो हार सोई मुकंद मुकंदा ता सोई मुकंद हमरे परमाता जीव मुकंदे मत मुकंदे ताके सेवो का सदानंद मुकंद मुकंद हमारे प्राण जमो का मा सन्नी सार से मुकंद करे बैरंग सोई मुकंद मुकंदा दी एक मुकंद करे उपकार हमरा का करे संसार मिटे जात हुए दरबार तुही मुकंद जो दे तो रूप दे ज्ञान हुआ प्रकाश करके पाली ने की दास कर विदास सब कृष्णा चौकी जप मुकंद सेवा का Oh,
ਨੌਲੇਜ ਹੋ ਗਿਆ। ਦੂਸਰਾ ਹੁਣ ਜਿਹੜਾ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਲੋਕੀ ਕਈ ਵਾਰ ਉਦੋਂ ਵੇਚ ਕੇ ਜਾਂਦੇ ਜਦੋਂ ਇਹਦੇ 'ਚ ਨਾ ਪੈਸੇ ਲੱਗਣ ਵਾਲੇ। ਹਾਂਜੀ ਉਦੋਂ ਹੀ ਵੇਚ ਕੇ ਗਏ ਸੀ ਉਹ ਸੀ ਲਈ। ਉਹ ਬੇਈਮਾਨੀ ਇੱਦਾਂ ਕਰ ਜਾਂਦੇ ਤਾਂ ਉਹ ਦੱਸਦੇ ਹੈ ਨਹੀਂ। ਹਾਂਜੀ ਇਹ ਤੇ ਇੰਨਾ ਪੈਸਾ ਲੱਗਣਾ, ਕਈ ਵਾਰ ਪੈਸਾ ਹਾਂਜੀ ਚੀਜ਼ਾਂ ਛੋਟ ਛੋਟੀਆਂ ਜਿਹੜੀਆਂ ਸਾਨੂੰ ਪਤਾ ਹੀ ਚੀਜ਼ਾਂ ਜਿਹੜੀਆਂ ਉਹ ਮਤਲਬ ਜਿਹੜੇ ਇਹ ਕੰਪਨੀਆਂ ਵਾਲੇ ਆ ਉਹ ਕਹਿੰਦੇ ਵੀ ਆਹ ਚੀਜ਼ਾਂ ਬਦਲੋ। ਹਾਂਜੀ ਆਹ ਚੀਜ਼ਾਂ ਬਦਲੋ। ਤਾਂ
सतनाम कहिए
Jackie!